ਇੰਨਾ ਪਹਿਲਾਂ ਤੁਰ ਰਿਹਾ ਸੀ ਇਹ ਰਾਜਾ, ਫਿਰ ਵੀ ਬਾਹਲਾ ਹੋ ਗਿਆ। ਕਹੀ ਕਿੱਧਰ ਹੈ ਜੀ ਵੇਲੇ, ਕਿੱਥੇ ਗਈ ਹੋ? ਦੇਖ ਕੇ ਆਵਾਂ ਉਹਨੂੰ ਮੈਂ ਜੋੜੇ। ਉਹ ਗਿੰਦਰਾ, ਉਹ ਲਾਈਟ ਲੂਟ ਤਾਂ ਲਾ ਲੈ, ਉਹ ਬੱਸਦਿਆਂ ਦਾ ਘਰ ਹੈ, ਉਹ ਤਾਂ ਸੌਰੀ। ਲਾਈਟ ਤਾਂ ਲਾ ਲੈਣਾ ਬਾਪੂ, ਮੇਲੇ 'ਚੋਂ ਸਾਰੇ ਜਾਣੇ ਆ ਗਏ, ਇਕੱਲੀ ਇਹੀ ਨਹੀਂ ਆਈ, ਪਤਾ ਨਹੀਂ ਕਿੱਧਰ ਲੰਘ ਗਈ। ਉਹ ਤਾਂ ਭਾਈ ਮੈਂ ਕੀ ਕਰਾਂ, ਉਹ ਜਿਵੇਂ ਸਿਆਣੇ ਕਹਿੰਦੇ ਨੇ ਵੀ ਚੋਰ ਦੀ ਮਾਂ ਅਤੇ ਕੋਠੀ 'ਚ ਮੂੰਹ। ਲੈ ਮੁੰਡਾ ਵਿਆਹੁਣ ਦਾ ਵੀ ਕੀ ਫਾਇਦਾ ਜਦੋਂ ਆਪ ਹੀ ਮੱਥਾ ਮਾਰਨਾ ਪੈ ਗਿਆ। ਹੁਣ ਕਿਹੜੇ ਵੇਲੇ ਹੋ ਗਏ ਦੱਸ, ਪਾਥੀਆਂ ਲੈਣ ਗਈ ਉੱਥੇ ਹੀ ਬਹਿ ਗਈ। ਇੰਨਾ ਚਿਰ ਹੋ ਗਿਆ ਭਾਈ ਤੈਨੂੰ ਗਈ ਨੂੰ, ਕਿੱਥੇ ਰਹੀ ਤੂੰ, ਕਿਹੜਾ ਵੇਲਾ ਹੋ ਗਿਆ ਤੈਨੂੰ ਗਈ ਨੂੰ? ਨਾ ਤੂੰ ਮੈਨੂੰ ਦੱਸੇਗਾ ਹੁਣ ਵੀ ਮੈਂ ਕਦੋਂ ਘਰੇ ਆਣਾ ਕਦੋਂ ਨਹੀਂ ਆਣਾ, ਤੂੰ ਮੇਰੀਆਂ ਰਾਖੀਆਂ ਕਰੇਗਾ? ਲੱਤਾਂ ਨਾ ਤੇਰੀਆਂ ਸੀਵਿਆਂ 'ਚ ਨੇ, ਕਿਤੇ ਉਹ ਗੱਲ ਨਾ ਹੋ ਜਾਵੇ ਵੀ ਮੈਂ ਤੇਰਾ ਗਲਾ ਘੋਟ ਕੇ ਤੈਨੂੰ ਮਾਰਦਾ ਬੁੜਿਆ। ਖਬਰਦਾਰ ਜੀ ਅੱਜ ਤੋਂ ਬਾਅਦ ਮੈਨੂੰ ਕੁਛ ਪੁੱਛਿਆ
ਚੰਗਾ ਬਾਪੂ ਮੈਂ ਮਾੜਾ ਜਿਹਾ ਦੇਖ ਕੇ ਉਹਨਾਂ ਨੂੰ ਦੇਖਿਆ ਪੁੱਤ ਪਤਾ ਨਹੀਂ ਕਿੱਧਰ ਗਈ ਕਿੱਥੇ ਕਿੱਥੇ ਭਾਲ ਕੇ ਆਵਾਂ ਹੁਣ ਉਹ ਜਿੰਦਰਾ ਲੱਗਿਆ ਕੋਈ ਪਤਾ ਸੁਤਾ ਪੁੱਤ ਕਿੱਥੇ ਬਾਪੂ ਉਹਨਾਂ ਦੇ ਘਰ ਵੀ ਨਹੀਂ ਗਈ ਕੀ ਪਤਾ ਹੁਣ ਕਿੱਥੇ ਗਈ ਆ ਚੱਲ ਤੂੰ ਐਂ ਕਰ ਜਿੰਦਰਾ ਧਾਰ ਕੱਢ ਕਦੋਂ ਦੀ ਰਿੰਗੀ ਜਾਂਦੀ ਹੈ ਮੈਂ ਬਣਾਉਣਾ ਰੋਟੀ ਚਾਰ ਚਾਰ ਗੰਢਿਆਂ ਨੂੰ ਚੱਬ ਕੇ ਪੈ ਜਾਵਾਂਗੇ ਠੀਕ ਆ ਬਾਪੂ ਬਾਏ ਸੌਂ ਜਾ ਪੁੱਤ ਸੌਂ ਜਾ ਗਿੰਦਰਾ ਸੌਂ ਜਾ ਪੁੱਤ ਵਾਹਿਗੁਰੂ ਕਰਨ ਵਾਲਾ ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ ਸੌਂ ਜਾ ਪੁੱਤ ਕੀ ਸੋਚੂ ਯਾਰ ਦੁਨੀਆ ਵੀ ਗਿੰਦਰ ਦੀ ਬਹੂ ਮੇਲੇ ਗਈ ਨਹੀਂ ਮੁੜੀ ਕਿਹਾ ਕਰੇ ਲੱਤਾਂ ਤੋਂ ਮੇਰੀ ਸਾਲੀ ਦੀ ਸਾਲ ਸਾਲੀ ਆਈ ਜਾਵੇ ਵਿਹੜੇ 'ਚ ਚਿਤਰੇ ਜੂ ਗਿੰਦਰਾ ਆ ਜਾ ਹੁਣ ਅੰਦਰ ਇਹਨੇ ਤੈਨੂੰ ਕੀ ਕਹਿਣਾ ਗਿੰਦਰਾ ਤੂੰ ਪੁੰਡਾ ਲਾਇਆ ਤੈਨੂੰ ਸਾਰੀ ਗੱਲ ਦੱਸਦੀ ਆਂ ਬੈਠ ਕੇ ਕੀ ਦੱਸਾਂ ਭਾਈ ਅਸੀਂ ਆ ਮੇਲੇ ਗਈਆਂ ਸੀ ਉੱਥੇ ਕਿਸੇ ਬੁੜੀ ਦੇ ਕਾਂਟੇ ਪੱਟ ਲਏ ਤੇ ਨਾਮ ਲਾਤਾ ਸਾਡਾ
ਹੋਰ ਸਾਨੂੰ ਲੈ ਗਈ ਪੁਲਿਸ ਫੜ ਕੇ। ਇਹ ਤਾਂ ਨਾਲ ਦੇ ਨੰਬਰਦਾਰ ਚੰਗੇ ਸੀ ਪਿੰਡ ਦੇ, ਉਹ ਤਾਂ ਸਾਨੂੰ ਛਡਾ ਲਿਆ ਵੀ ਇਹ ਤੀਵੀਆਂ ਨਹੀਂ ਇਹੋ ਜਿਹੀਆਂ ਹੈਗੀਆਂ, ਤੂੰ ਨਾ ਭਾਈ ਇਹਦੇ ਨਾਲ ਲੜੀ ਹੋਣਾ, ਅਸੀਂ ਤਾਂ ਇੱਕ ਵੇਲਾ ਹੋ ਗਿਆ ਸਾਨੂੰ ਤਾਂ ਆਉਂਦੀਆਂ ਨੂੰ। ਨਹੀਂ ਤੂੰ ਕਿਵੇਂ ਡਰੀ ਜੀ ਬੈਠੀ ਆ, ਹੁਣ ਤੂੰ ਪੈ ਜਾ। ਚੱਲ ਗਿੰਦਰਾ ਮੈਨੂੰ ਛੱਡ ਕੇ ਆ, ਤੂੰ ਤਾਂ ਸਿਆਣਾ ਸੀ ਭਾਈ ਸਮਝ ਗਿਆ, ਆ ਸਾਡੀ ਬੁੜੀ ਨੇ ਨਹੀਂ ਸਮਝਣਾ, ਕਲੇਸ਼ ਪਾ ਕੇ ਬਹਿ ਜੂਗੀ। ਆ ਜਾ ਉੱਠ ਜਾ ਚਾਹ ਪੀ ਲਾ, ਉੱਠ ਜਾ ਉੱਠ ਜਾ, ਚਾਹ ਪੀਣ ਵਾਲੀ ਆ, ਪੀ ਲਾ, ਉੱਠ ਜਾ ਉੱਠ ਜਾ ਉੱਠ ਜਾ। ਉੱਠ ਜਾਨੀ ਆ, ਐਡਾ ਦਿਨ ਚੜਿਆ ਤੂੰ ਹੈ ਸੁੱਤੀ ਪਈ ਆ, ਉੱਠਣ ਹੀ ਲੱਗੀ ਸੀ, ਪੀ ਚਾਹ। ਸ਼ਰਾਬ ਜਿਹੜੀ ਮੁਸ਼ਕ ਜੀ ਕਿੱਥੋਂ ਆ ਜਾਂਦੀ ਆ, ਤੈਨੂੰ ਕੀ ਪਤਾ, ਨਾ ਤੂੰ ਕਦੇ ਖਾਧੀ ਨਾ ਪੀਤੀ। ਹੋਰ ਤੈਨੂੰ ਪਤਾ, ਆਪਣਾ ਪਤਾ ਨਹੀਂ ਹੈ, ਮੈਨੂੰ ਮੱਥਾ ਦਿੰਦਾ ਫਿਰਦਾ ਆ, ਸਵੇਰੇ ਸਵੇਰੇ ਲੱਗ ਗਿਆ ਮੇਰਾ ਦਿਮਾਗ ਖਰਾਬ ਕਰ। ਗੱਲ ਸੁਣ ਗਿੰਦਰਾ, ਬਹੂ ਨੂੰ ਹੁਣ ਕਹੀਂ ਕਹਾਈ ਨਾ ਕੁਛ, ਕੜੀ ਘੋਲ ਕੇ ਬਹਿ ਜਾਏਗਾ। ਕੋਈ ਨਾ, ਹਾਂ ਚੱਲਦਾ ਖੇਤ ਬਾਪੂ। ਠੀਕ ਹੈ, ਥੈਂਕ ਯੂ।
ਭਾਈ ਇੱਥੇ ਜੋਗਿੰਦਰ ਸਾਹਿਬ ਦਾ ਘਰ ਕਿਹੜਾ? ਕਰੇ ਹੋ ਭਾਈ ਤੂੰ ਇੱਥੇ ਕਿਵੇਂ? ਬਸ ਤੈਨੂੰ ਮਿਲਣ ਦਾ ਜੀਜਾ ਕੀਤਾ, ਮੈਂ ਆ ਗਿਆ। ਅੱਛਾ ਚੱਲ ਤੂੰ ਬੈਠ, ਮੈਂ ਆਈ। ਹੋਰ ਦੱਸ ਕਿਵੇਂ, ਠੀਕ ਆ ਤੂੰ? ਹਾਲ ਤਾਂ ਬਸ ਤੈਨੂੰ ਦੇਖ ਕੇ ਵਾਗ ਵਾਗ ਹੋ ਗਿਆ। ਚੱਲ ਸ਼ੁਕਰ ਹੈ ਤੈਨੂੰ ਮੇਰੀ ਯਾਦ ਆਈ, ਬੈਠ ਮੈਂ ਚਾਹ ਲੈ ਕੇ ਆਵਾਂ। ਠੀਕ ਹੈ। ਆ ਲੈ ਚਾਹ ਪੀ ਲਾ। ਬਜਾ ਬਹਿਨੀ ਆ, ਸੱਚੀ ਦੱਸਾਂ ਤੈਨੂੰ ਅੱਜ ਦੇਖ ਕੇ ਤਾਂ ਨਾ ਮੈਨੂੰ ਆਪਣੇ ਪੁਰਾਣੇ ਦਿਨ ਜੇ ਯਾਦ ਆ ਗਏ। ਤੈਨੂੰ ਪਤਾ ਮੈਂ ਖੂਹ 'ਤੇ ਪਾਣੀ ਭਰਨ ਜਾਂਦੀ ਹੁੰਦੀ ਸੀ, ਤੂੰ ਮੈਨੂੰ ਚੋਰੀ ਚੋਰੀ ਕਿੱਦਾਂ ਵੇਖਦਾ ਸੀ। ਤੈਨੂੰ ਤਾਂ ਕਦੇ ਨਹੀਂ ਯਾਦ ਆਈ, ਮੈਨੂੰ ਯਾਦ ਆਈ, ਮਹਾਂ ਚੱਲ ਜਾ ਹੀ ਆਈਏ। ਕਮਲਿਆ ਯਾਦ ਤਾਂ ਮੈਨੂੰ ਤੇਰੀ ਬਥੇਰੀ ਆਉਂਦੀ ਸੀ, ਪਰ ਤੈਨੂੰ ਪਤਾ ਹੀ ਆ ਬਸ ਘਰਾਂ ਦੇ ਵਿੱਚ ਜਦੋਂ ਬੰਦਾ ਫਸ ਜਾਂਦਾ ਨਾ ਫਿਰ ਕਿੱਥੇ। ਪਰ ਸੱਚੀ ਆ, ਜਿਹੜਾ ਪਿਆਰ ਹੁੰਦਾ ਨਾ ਪਹਿਲਾਂ ਉਹ ਕਦੇ ਬੰਦੇ ਨੂੰ ਭੁੱਲਿਆ ਨਹੀਂ ਜਾਂਦਾ। ਮੈਂ ਤਾਂ ਇਹ ਸੋਚਦੀ ਹਾਂ ਵੀ ਤੇਰੇ ਦਿਲ ਦੇ ਵਿੱਚ ਅੱਜ ਵੀ ਮੈਂ ਹੈਗੀ ਹਾਂ, ਤੂੰ ਮੈਨੂੰ ਯਾਦ ਕਰਦਾ ਸੀ। ਸੱਜਣ ਨਸ਼ਾ ਵਰਗੇ ਹੁੰਦੇ ਨਾ, ਮੋਹ ਛੱਡਣੇ ਸੌਖੇ ਨਹੀਂ। ਹੁਣ ਚਾਹ ਦਾ ਘੁੱਟ ਭਰਨ ਦੇਗੀ ਕਿ ਗੱਲੀ ਕਰੀ ਜਾਏਗੀ? ਪੀ ਲਾ ਕੋਈ ਨਹੀਂ ਚਾਹ, ਤਾਂ ਤੇਰੀ ਚਾਹ ਪੀਤੇ ਨੂੰ ਵੀ ਬਹੁਤ ਚਿਰ ਹੋ ਗਿਆ। ਸਹੀ ਆ। ਅੱਛਾ ਸੱਚ ਮੇਰੇ ਤਾਂ ਦਿਮਾਗ 'ਚ ਹੁਣ ਯਾਦ ਆਇਆ, ਮੈਂ ਨਾ ਖੇਤ ਰੋਟੀ ਲੈ ਕੇ ਜਾਣੀ ਸੀ। ਅੱਛਾ ਹਾਂ ਚੱਲ ਤੂੰ ਐਂ ਕਰ, ਤੂੰ ਬੈਠ, ਮੈਂ ਨਾ ਉੱਧਰੋਂ ਬਾਪੂ ਨੂੰ ਭੇਜਦੀ ਹਾਂ ਤੇਰੇ ਕੰਨੀ, ਚੰਗਾ? ਅੱਛਾ ਬਾਪੂ ਨੂੰ ਕੀ ਕਹੂੰ ਮੈਂ? ਬੇ ਕੁਛ ਨਹੀਂ ਕਹਿਣਾ, ਤੂੰ ਐਂ ਕਹਿ ਦੀ ਵੀ ਤੂੰ ਮੇਰੇ ਪਿੰਡੋਂ ਆ। ਅੱਛਾ ਠੀਕ ਆ ਠੀਕ, ਬਾਪੂ ਤੇਰੇ ਨਾਲ ਬਹਿ ਕੇ ਗੱਲਾਂ ਗੁੱਲਾਂ ਮਾਰੂਗਾ, ਇੰਨੇ ਮੈਂ ਆ ਜਾਊਂਗੀ। ਠੀਕ ਆ ਭੇਜ ਦੇ ਕੋਈ। ਚੰਗਾ ਤੈਨੂੰ ਪਤਾ ਫਿਰ ਮੈਂ ਲੇਟ ਹੋ ਜੂ। ਹੈ ਬੈਠ ਤੂੰ ਆਈ ਬਸ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਪਿੰਡ ਠੀਕ ਠਾਕ ਸੀ ਭਾਈ? ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ? ਸ਼ੁਕਰ ਹੈ ਸ਼ੁਕਰ ਹੈ, ਚੰਗੀ ਗੱਲ ਹੈ। ਚੰਗਾ ਭਾਈ ਸਾਵਾਸ਼ ਤੂੰ ਮਿਲ ਗਿਆ, ਅਤੇ ਨਾਲੇ ਉੱਥੋਂ ਦੀ ਖੈਰ ਸੁੱਖ ਦਾ ਪਤਾ ਲੱਗ ਗਿਆ। ਹਰਨਾਮ ਕੌਰ ਵੀ ਕਈ ਦਿਨਾਂ ਦੀ ਨਾ ਫਿਕਰ ਕਰੀ ਜਾਂਦੀ ਸੀ, ਕਹਿੰਦੀ ਪਿੰਡ ਕੰਨੀਓ ਕੋਈ ਆਇਆ ਗਏ ਨਹੀਂ। ਚੱਲ ਹੁਣ ਚਿੰਤਾ ਮੁੱਕ ਗਈ ਭਾਈ। ਚਲੋ ਚੰਗਾ ਬਾਪੂ ਜੀ, ਮੈਂ ਚੱਲਦਾ, ਮੈਨੂੰ ਦਿਓ ਆ ਗਿਆ। ਨਹੀਂ ਭਾਈ, ਹਰਨਾਮ ਕੌਰ ਤਾਂ ਕਹਿੰਦੀ ਸੀ ਰਹੂਗਾ। ਮੈਨੂੰ ਨਾ ਜੀ ਗਾਹਾਂ ਵਾਲੇ ਪਿੰਡ ਕੰਮ ਆ, ਮੈਂ ਉੱਥੇ ਜਾ ਕੇ ਆਉਣਾ। ਚੱਲ ਚੰਗਾ ਭਾਈ, ਤੇ ਜਿੱਦੇ ਕਿਤੇ ਫੇਰ ਕਿਤੇ ਗੇੜਾ ਵੱਜਾ ਨਾ ਮਿਲ ਕੇ ਜਾਈ ਮੇਰਾ। ਹਾਂ ਜੀ ਹਾਂ ਜ਼ਰੂਰ ਜ਼ਰੂਰ, ਠੀਕ ਹੈ, ਲੰਘਦੇ ਟੱਪਦੇ ਖੈਰ ਸੁੱਖ ਦਾ ਪਤਾ ਲੱਗ ਜਾਂਦਾ। ਹਾਂਜੀ ਹਾਂਜੀ ਹਾਂਜੀ, ਚੰਗਾ ਭਾਈ, ਚੰਗਾ ਜੀ, ਜੀ ਆਇਆਂ ਨੂੰ।
ਭਾਬੀ ਬਣ ਗਈ ਰੋਟੀ। ਹਾਂ ਹਾਂ ਬਣ ਗਈ ਰੋਟੀ, ਆ ਜਾ ਕੇ ਖਾ ਲਾ। ਵੀ ਤੇਰਾ ਘਰੇ ਜੀ ਨੀ ਲੱਗਦਾ, ਸਾਰਾ ਦਿਨ ਉਹਨਾਂ ਬੂਬਣਿਆ ਮੰਗਰ ਫਿਰਦਾ ਰਹਿਣਾ। ਵੀ ਕੀ ਘੋਲ ਕੇ ਪਿਆ ਤਾ ਉਹਨਾਂ ਨੇ ਤੈਨੂੰ, ਕਿ ਕੋਈ ਹੋਰ ਹੋ ਗਿਆ ਹਰਾਮੀਆਂ, ਕਿ ਕਿਸੇ ਦੀ ਚਾਟ ਤੇ ਹਰਾਮੀਆਂ। ਚਾਟ ਕੀ ਹੁੰਦੀ ਆ ਭਾਣਾ ਭਾਬੀ? ਵੀ ਤਾਂ ਉਦੇ ਪਤਾ ਲੱਗੂ ਜਿੱਦੇ ਤੇਰੀਆਂ ਕਿਸੇ ਨੇ ਲੱਤਾਂ ਤੋੜਤੀਆਂ। ਨਾਲੇ ਮੇਰੀ ਗੱਲ ਸੁਣ, ਮੈਨੂੰ ਦੱਸ ਦੇ ਮੈਂ ਹੈਗੀ ਆ। ਕੀ ਦੱਸਾਂ ਤੈਨੂੰ? ਵੀ ਸਭ ਜਾਣਦੀਆਂ ਬਸ਼ਰਮਾ, ਜਿੱਦੇ ਤੈਨੂੰ ਗੋਡਿਆਂ ਥੱਲੇ ਲੈ ਲੈਣਾ ਮੈਂ, ਤੇਰੀਆਂ ਪਸਲੀਆਂ ਤੋੜ ਕੇ ਰੱਖ ਦੂ। ਇੰਨੀ ਜਾਣ ਹੈਗੀ ਆ ਵੀ ਗੋਡਿਆਂ ਥੱਲੇ ਲੈ ਕੇ ਪਸਲੀਆਂ ਤੋੜ ਦੇ? ਵੇ ਸੱਚੀ ਥੋੜੀ ਤੋੜਨੀ ਆ, ਉਹ ਤਾਂ ਤੇਰੇ ਸੰਗਲ ਪਾਉਣਾ ਚੰਦਰਿਆ। ਐ ਪਾਲਿਆ ਫਿਰ ਤੂੰ ਅਰਜਨ ਦੇ ਸੰਗਲ। ਵੇ ਦੇਖ ਲੈਨੇ ਆ, ਤੂੰ ਤਕੜਾ ਕਿ ਮੈਂ ਤਕੜੀ ਆ। ਚੱਲ ਚੰਗਾ ਰੋਟੀ ਖਵਾ ਦੂੰ। ਖਾ ਲਾ ਖਾ ਲਾ। ਅਰਜਨਾ ਓਏ, ਟੀਮ ਦਾ ਸਾਲੀ ਗਿੰਦਰ ਦੀ ਆ, ਧਰਮ ਨਾਲ ਕਾਲਜਾ ਕੱਢ ਕੇ ਲੈ ਜਾਂਦੀ ਆ ਤੇ ਅੱਖੋ ਦੀ ਸਾਲੀ ਚੀਲ ਕੇ ਰੱਖ ਦਿੰਦੀ ਆ ਬੰਦੇ ਨੂੰ। ਅੱਛਾ ਕਰਾਤਾ ਗੱਲ ਫਿਰ, ਦੇਖੀ ਜੰਡੀ ਦਾ ਭੌਣ। ਤੂੰ ਐਂ ਕਰੀ ਸ਼ਾਮ ਨੂੰ ਘਰੇ ਆ ਜੀ, ਫਿਰ ਅਸੀਂ ਵਾ ਘਰੇ ਆ ਜੀ। ਉਹ ਤੁਹਾਡੇ ਘਰੇ ਕੀ ਲੈਣ ਆਉਂਦੀ ਆ? ਓਏ ਸਾਡੇ ਘਰੇ, ਸਾਡੇ ਘਰੇ ਤੇਰੀ ਭਾਬੀ ਕੋਲ ਆਉਂਦੀ ਆ। ਭਰਾਵਾ ਕਿਤੇ ਭਾਬੀ ਨਾਲ ਜੁੱਤੀ ਕੱਢ ਲੇ। ਜੁੱਤੀ ਨੂੰ ਦੱਸ ਯਾਰ, ਤੂੰ ਕੀ ਕਾਂਡ ਕਰਨਾ, ਕੋਈ ਗੱਲ ਹੀ ਕਰਨੀ ਆ। ਤੂੰ ਐਂ ਕਰੀ ਸ਼ਾਮ ਨੂੰ ਆ ਜੀ ਫਿਰ, ਨਾਲੇ ਦੋ ਦੋ ਪੈਗ ਲਾ ਲਾਂਗੇ, ਨਾਲੇ ਤੈਨੂੰ ਮਰਵਾ ਲਾਂਗੇ। ਓਏ ਐਂ ਗੱਲ ਕਰ ਲੈਂਦੀ ਆ ਬਗਾਨੇ ਬੰਦੇ ਨਾਲ ਗੱਲ? ਤੂੰ ਇੱਕ ਵਾਰੀ ਆ ਕੇ ਤਾਂ ਦੇਖ, ਤਾਂ ਬਾਲੀ ਖੁੱਲੀ ਹੋਈ ਆ। ਲੈ ਫਿਰ ਐਂ ਕਰ, ਮੇਰਾ ਲਵਾਂ ਮੱਥਾ ਫਿਰ ਉਹਦੇ ਨਾਲ। ਆ ਜੀ ਫਿਰ ਸ਼ਾਮ ਨੂੰ ਕਰਾ ਦਾਂਗੇ ਗੱਲ ਤੇਰੀ ਵੀ। ਬਸ ਠੀਕ ਆ, ਸ਼ਾਮ ਨੂੰ ਮਿਲਦੇ ਆ ਬਾਈ। ਸ਼ਾਮ ਨੂੰ ਆ ਜੀ ਫਿਰ ਤੁਹਾਡੇ ਘਰੇ। ਆ ਜੀ ਠੀਕ ਆ ਠੀਕ ਆ। ਹਾਂ ਹਾਂ ਓਏ ਆ ਜਾ, ਲੰਘਿਆ ਅੱਗੇ ਲੰਘ ਜਾ। ਆ ਗਿਆ ਮੈਂ ਤਾਈ। ਤਕੜੀਆਂ? ਆਹੋ ਪੁੱਤ ਤਕੜੀਆਂ, ਹੁਣ ਦੱਸ ਠੀਕ ਹੈ? ਤੇ ਘਰੇ ਕੋਈ ਕਰਦਾ ਕੰਮ ਧੰਦਾ, ਡੱਕਾ ਲਾਉਣਾ ਕਿ ਭਾਈ ਨੰਬਰਦਾਰੀ ਤੇ ਰਹਿਣਾ ਹੈ? ਭਰਜਾਈ ਦਾ ਤਾਂ ਪੂਰਾ ਪਾਣੀ ਭਰਦਾ ਹੈ। ਪਾਣੀ ਤਾਂ ਤੇਰਾ ਹੀ ਭਰਨ ਨੂੰ ਤਿਆਰ ਆ ਭਾਬੀ, ਮੈਂ ਤਾਂ ਬਿਨਾਂ ਪੈਸਿਆਂ ਤੋਂ ਦਿਹਾੜੀ ਕਰਨ ਵਾਲਾ ਬੰਦਾ। ਤੂੰ ਇੱਕ ਵਾਰੀ ਹੁਕਮ ਤਾਂ ਕਰ। ਉਹ ਮੰਗਿਆ ਡਾ ਦੇ ਕੁੜੇ ਜਿਹੜਾ, ਉਹ ਪਿਆ ਗਾ ਖੜਾ ਕਰ। ਨਾ ਨਾ ਤਾਈ, ਅਸੀਂ ਤਾਂ ਬੈਠਕ 'ਚ ਬਹਿ ਜਾਗੇ। ਭਾਬੀ ਦੋ ਗਲਾਸ ਤੇ ਇੱਕ ਪਾਣੀ ਦੀ ਕੜਵੀ ਭੇਜ ਦੀ ਬਸ। ਪ੍ਰੀਤਮਾ ਉਹ ਤਾਂ ਮਲੰਗਦਾ ਪੁੱਤ, ਤੂੰ ਵੀ ਉਹਨਾਂ ਵਰਗਾ ਹੋ ਗਿਆ, ਸਿਆਣਾ ਬਣ ਕੇ ਰਹਿ ਪੁੱਤ। ਮਾਂ ਰੋਜ਼ ਥੋੜ੍ਹੀ ਆਉਂਦਾ ਗਾ ਉਹ, ਅੱਜ ਪਤਾ ਨਹੀਂ ਕਿਵੇਂ ਆ ਗਿਆ, ਅੱਗੇ ਤੋਂ ਨਹੀਂ ਆਉਂਦਾ ਉਹ। ਤੀਵੀਂ ਤਾਂ ਬੜਾ ਭਾ ਖਾਨਾ ਓਏ, ਜੇ ਅੱਗੇ ਤੋਂ ਕੋਈ ਗੱਲ ਆ ਮੈਂ ਵਗ ਜਾਂਦਾ ਭਰਾਵਾ। ਨਹੀਂ ਨਹੀਂ ਯਾਰ, ਉਹ ਤਾਂ ਘਰ ਦੀ ਗੱਲ ਸੀ ਸਾਡੀ ਕੋਈ। ਤੂੰ ਪੈਗ ਪਾਇਆ ਆਪਦਾ ਘਰ ਆ ਪੰਦਰ ਦੇ, ਤੂੰ ਪੂਰੀ ਮਰੀ ਨਾ। ਬਸ ਬਸ ਹਲੇ ਪਾਣੀ ਪਾ ਦਿੰਦਾ। ਬਸ ਬਸ ਦੇਖੀ ਚੀਕਦੀ ਜਾਂਦੀ ਸੁਰਗਾਂ ਨੂੰ।
ਆ ਗਈ ਯਾਰ ਨਾ ਆਇਆ ਤੇਰੀ ਕਰਾਉਣਾ ਗੱਲ ਚੱਲ ਤਾਂ ਤੁਸੀਂ ਕਿਵੇਂ ਮਾਤਾ ਰਾਣੀ ਮੰਗ ਬੈਠੇ ਹੋ ਪੁੱਤ ਮੈਂ ਦੋ ਵਾਰੀ ਮੱਝ ਨੂੰ ਵੇਖੇ ਮਿਲੀ ਨਹੀਂ ਮੈਂ ਸੋਚਦੀ ਹਾਂ ਵੀ ਜੇ ਬਾਬੇ ਤੋਂ ਪਾਣੀ ਕਰਵਾ ਲਵਾਂ ਤੂੰ ਜਾਈ ਆਵਾਂ ਕਿ ਤੂੰ ਨਾ ਕਿਸੇ ਕੁੱਤੇ ਤੋਂ ਲੱਤ ਪੜਵਾਣੀ ਨਹੀਂ ਰਹਾ ਪੈਗਾ ਚੱਲ ਮੈਂ ਜਾਈ ਆਵਾਂ ਤੂੰ ਕਿ ਮੈਂ ਰੁੱਸੀ ਬੈਠੀ ਹਾਂ ਆਰਾਮ ਕਰੇ ਬੇ ਮੈਂ ਤਾਂ ਸਾਗ ਦੀ ਬਾਟੀ ਦੇਣ ਆਈ ਸੀ ਸਾਗ ਧਰਿਆ ਸੀ ਉਹ ਤਾਂ ਹਜੇ ਆਇਆ ਨੀਗਾ ਅੱਜ ਕਿਵੇਂ ਨਨੇਰਾ ਕਰਤਾ ਉਹਨਾਂ ਨੇ ਬੇ ਕਾਨੂੰ ਨੇਰਾ ਕਰਨਾ ਕਣਕ ਕੁੱਟਦੇ ਸੀ ਨਾਲੇ ਦਿਹਾੜੀਏ ਲੈ ਗਿਆ ਹੁਣ ਕੀ ਪਤਾ ਕਿੰਨਾ ਕੁ ਵੇਲਾ ਕਰਕੇ ਆਵੇ ਹਾਰਜਨ ਕਿਵੇਂ ਬਾਂਦਰ ਜਿਹਾ ਬਣਿਆ ਬੈਠਾ ਐਂਦੀ ਨਹੀਂ ਨਿਕਲਣੇ ਤੇਰੇ ਵਿਆਹ ਕਰਾ ਲੈ ਬੋਲ ਲਿਆਵਾਂ ਸਾਕ ਦਿਨ ਨਿਕਲਣ ਨੂੰ ਕੀ ਆ ਜਿਉਂਦੀਆਂ ਰਹਿਣ ਭਰਜਾਈਆਂ ਭਰਜਾਈਆਂ ਦਾ ਤੂੰ ਕੀ ਲੱਗਦਾ ਗੋਲਾ ਧੰਦਾ ਕਰਦਾ ਰਹੇਗਾ ਤਾਂ ਮਿਲ ਜਾਇਆ ਕਰਨਗੀਆਂ ਦੋ ਟੁੱਕਣੀ ਤਾਂ ਪਾੜ ਪਾੜ ਪੈਣਗੀਆਂ ਮੇਰਾ ਤਾਂ ਸਮਝਾਉਣ ਦਾ ਫਰਜ਼ ਸੀ ਅੱਗੇ ਸਮਝਣਾ ਨਾ ਸਮਝਣਾ ਤੇਰੀ ਮਰਜ਼ੀ ਤੂੰ ਲਿਆ ਤਾਂ ਸੀ ਸਾਕ ਇਹ ਕਿਹੜਾ ਜਵਾਬ ਦਿੰਦਾ ਗਾ ਤੂੰ ਕੁੜੀ ਦੱਸ ਕਹਾਉਣਾ ਐਵੇਂ ਮਰੀਏ ਨੇ ਮਿਲਣਾ ਤੂੰ ਲੈ ਮੈਂ ਕੀ ਝੂਠ ਮਾਰਦੀ ਹਾਂ ਆਹ ਖੜਾ ਬਲਾਡਾ ਤੜਕੀ ਕਰਾ ਦਿੰਦੀ ਹਾਂ ਆ ਵੈਸੇ ਗੱਲ ਕਿਹਦੀ ਕਰਦੇ ਹੋ ਆਹੀ ਆਪਣੀ ਦੀਪੀ ਦੀ ਉਹ ਕੋਈ ਗੱਲ ਨਹੀਂ ਭਾਬੀ ਕਰਾ ਲਾਂਗੇ ਸਾਕ ਫਿਕਰ ਕਿਹਨੂੰ ਕਰਦੀ ਹਾਂ ਨਾਲੇ ਆ ਭਾਬੀ ਨੂੰ ਤਾਂ ਟਾਈਮ ਦੇ ਦਿਓ ਮਾੜਾ ਕੁ ਬੋਲਣ ਦਾ ਵੇ ਪਹਿਲਾਂ ਇਹਦੀਆਂ ਤਾਂ ਮੁੱਕ ਜਾਣ ਦੇ ਰਕਾਣ ਦੀਆਂ ਲੱਗੀ ਆ ਦਿਓਰ ਵਿਆਹਣ ਲੈ ਕੁੜੇ ਤੂੰ ਮਖੌਲ ਮੰਨ ਲਿਆ ਮੇਰਾ ਪੁੰਨ ਖੱਟ ਲਾ ਭੈਣੇ ਕਿਸੇ ਦਾ ਇਹੋ ਜਿਹਾ ਮੁੰਡਾ ਤਾਂ ਲੱਖਾਂ 'ਚ ਨਹੀਂ ਮਿਲਦਾ ਕੁੜੀਆਂ ਕੀ ਗੱਲਾਂ ਕਰਦੀਆਂ ਸੀ ਮੁੰਡੇ ਨਾਲ ਮੈਂ ਤਾਂ ਅਰਜਨ ਨੂੰ ਠੋਕਰਦੀ ਸੀ ਮੇਰੇ ਚਾਚੇ ਦੀ ਕੁੜੀ ਦੇ ਰਿਸ਼ਤੇ ਵਾਸਤੇ ਕੁੜੇ ਕੀ ਕਹਿੰਦਾ ਫਿਰ ਅਰਜਨ ਬੋਲੇ ਹੀ ਨਹੀਂ ਉਹ ਤਾਂ ਕੁਛ ਤੂੰ ਤਾਂ ਕਾਮਲੀ ਆ ਪੁੱਤ ਇਹਦੀ ਭਰਜਾਈ ਹੋਣ ਨਹੀਂ ਦਿੰਦੀ ਰਿਸ਼ਤਾ ਕਿੰਨੀ ਕੋਈ ਹੋਰ ਲਾ ਲੇ ਕਿਉਂ ਮਾਂ ਪਤਾ ਤਾਂ ਇਹਨੂੰ ਵੀ ਆ ਸਾਕਾਂ ਦਾ ਬੰਤੋ ਨੇ ਪਰ ਸਕੰਜੇ 'ਚ ਰੱਖਿਆ ਚੱਲੀਏ ਗਿੰਦਰ ਕੇ ਘਰੇ ਕਣਕ ਦੇ ਬਹਾਨੇ ਚੱਲਦੇ ਨੇ ਤੂੰ ਝਾਤੀ ਮਾਰੇ ਗਿੰਦਰਾ ਕਰੀਆਂ ਹੁਣ ਪਛਾਣ ਨੂੰ ਵੀ ਹਟ ਗਿਆ ਹੋਰ ਚਾਚਾ ਕਿਵੇਂ ਆ ਉਹ ਠੀਕ ਹੈ ਆ ਵੇੜਾ ਕਰਤਾ ਦੇਖ ਲੈ ਖੇਤੋਂ ਆਉਂਦੇ ਨੇ ਉਹ ਮੱਝ ਕਦੋਂ ਦੀ ਰਿੰਗੀ ਜਾਂਦੀ ਹੈ ਧਾਰ ਨੂੰ ਮੇਰੀ ਪੈਣੀ ਉਹ ਠੀਕ ਹੈ ਮੈਂ ਇਹਨੂੰ ਕਿਹਾ ਕੋਈ ਦਿਹਾੜੀਆ ਰੱਖ ਲੈ ਜਾਂ ਫਿਰ ਉਹ ਮੱਝ ਦੀ ਧਾਰ ਕੱਢਣ ਬਹੂ ਨੂੰ ਤਾਂ ਸਿਖਾ ਦੇ ਗੱਲ ਤਾਂ ਸਹੀ ਹੈ ਚਾਚਾ ਪ੍ਰੀਤਮਾ ਪਾਣੀ ਪੂਣੀ ਪਿੱਛੂਗਾ ਕੋਈ ਹੋਏ ਵਧੀਆ ਹੋ ਗਈ ਚੱਲ ਇਹ ਨਿਰਵਾਹ ਹੋ ਜੂਗਾ ਬਸ ਵਧੀਆ